चित चेतस की नहीं बावरिया। चित चेतस की नहीं बावरिया। हर बिसरत तेरे गुण गलिया। हर बिसरत तेरे गुण गलिया। चेतस की नहीं बावरिया। हर बिसरत तेरे गुण गलिया। हर बिसरत तेरे गुण गलिया। चेतस की नहीं बावरिया। चेतस की नहीं बावरिया। करणी कागज मरण मसवाणी। करणी कागज मरण मसवाणी। बुरा भला दोए ले पै। बुरा भला दोए ले पै। जो जो कीत चलाए क्यों चलिए। जो जो कीत चलाए क्यों चलिए। तो गुण नाही अंत हरे। तो गुण नाही अंत हरे। चित चेतस की नहीं बावरिया। चित चेतस की नहीं बावरिया। हर बिसरत तेरे गुण गलिया। हर बिसरत तेरे गुण गलिया। चित चेतस की नहीं बावरिया। चित चेतस की करणी कागज मन मसवाणी। कागज मन मसवाणी। बुरा भला दोए लेख पै। बुरा भला दोए लेख पै। जनम जो कीरत चलाए क्यों चलिए। जो जो कीरत चलाए क्यों चलिए। तो गुण नाही अंत हरे। तो गुण नाही अंत हरे। चित चेतस की नहीं बावरिया। चित चेतस की नहीं बावरिया। हर बिसरत तेरे गुण गलिया। हर बिसरत तेरे गुण गलिया। चेतस की नहीं बावरिया। चेतस की नहीं बावरिया। जाली रहन जाल दिन हुआ।
जाली रैन जाल दिन हुआ जाली रैन जाल दिन हुआ जेती कड़ी पाही तेती हो रस रस चोग चुगे नित पास है चुग समूड़े कवन गुनी मूड़े कवन गुनी चित चेतस की नहीं बाबर आज चेतस की नहीं बाबर हर बिसरत तेरे गुण गलिया हर बिसरत तेरे गुण गलिया चित चेतस की नहीं बाबर आज काया हरण मन विच लोहा लाग रही पंच अगन तित लाग रही बोले पाप पड़े किस ऊपर पाप पड़े किस ऊपर मन जले आसनी चिंत भई मन जले आसनी चिंत भई चित चेतस की नहीं बाबरे चित चेतस की हाँ बाबरिया हर बिसरत तेरे गुण गलिया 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 चित चेतस की नहीं बाबर चित चेतस की नहीं बाबर मनूर कंचन फिर होवे कंचन फिर होवे जे गुर मिले तने हा जे गुर मिले तने हा एक नाम अमृत ओ देवे एक नाम होए अमृत देव एक नाम नाम एक नाम नाम
नानक त्रिष्ट देहा तो नानक त्रिष्ट देहा चित चेत की नहीं बावरिया चित चेत की नहीं बावरिया हर बिसरत तेरे गुण गलिया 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 चित चेत सकी नहीं बावरिया चित चेत सकी नहीं बावरिया हर बिसरत तेरे गुण गलिया हर बिसरत तेरे गुण गलिया चित चेत सकी नहीं बावरिया चित चेत सकी परम आदर योग सम्मान योग साध संगत जी धन गुरु ग्रंथ साहिब सच्चे पातशाह जी नूं बड़े अदब नाल सत्कार नाल इहतराम नाल भरोसे नाल विश्वास नाल मत्था टेकते हुए सारी संगत आखो जी सतनाम श्री वाहिगुरु गो इस पवित्र स्थान ते ये महामंत्र सिमरन बहुत हुंदा है लेकिन क्योंकि फिर भी असी बार अंदर फिरदे रहिंदे हाँ आंदे रहिंदे हाँ सुरत बिखर जांदी है सुरत दा बिखर जाना कुदरती बात है लेकिन एकाग्रता सुकून टिका कॉन्सेंट्रेशन ऑफ माइंड ਇੱਥੋਂ ਹੀ ਮਿਲਣੀ ਹੈ ਤੋ ਮੇਰੀ ਬੇਨਤੀ ਹੈ ਇਕਾਗਰਤਾ ਪ੍ਰਾਪਤ ਕਰਨ ਵਾਸਤੇ ਦਾਸਾਂ 'ਤੇ ਕਿਰਪਾ ਕਰਦੇ ਹੋਏ ਕੋਈ ਰਸਨਾ ਖਾਲੀ ਨਾ ਰਹੇ ਹੋ ਸਭ ਆਖੋ ਜੀ ਸਤਨਾਮ ਸ਼੍ਰੀ ਵਾਹਿਗੁਰੂ ਦੋ ਸ਼ਬਦਾਂ ਦਾ ਕੀਰਤਨ ਹੋਇਆ ਹੈ ਔਰ ਅੱਜ ਤੋਂ ਲਗਾਤਾਰ ਇਸ ਵੀਕ ਅੰਦਰ ਇਸ ਸਥਾਨ 'ਤੇ ਕੀਰਤਨ ਦੁਆਰਾ ਆਪਣੀ ਸੇਵਾ ਕਰਨੀ ਹੈ ਮੇਰਾ ਚਿੱਤ ਬੜਾ ਪ੍ਰਸੰਨ ਹੋਇਆ ਹੈ ਕਿ ਪਹਿਲੇ ਦਿਨ ਹੀ ਤੁਸੀਂ ਕਾਫੀ ਤਾਦਾਦ ਵਿੱਚ ਆਏ ਹੋ ਲੇਕਿਨ ਇਹ ਮਹੱਲਾ ਜਿਹੜਾ ਨਾ ਇਹ ਹਾਲੀ ਖਾਲੀ ਹੈ ਇਹ ਪਤਾ ਨਹੀਂ ਹੈ ਕੰਮਾਂ ਕਾਰਜਾਂ 'ਤੇ ਘੱਟ ਜਾਂਦੇ ਜੋ ਗੱਲ ਕਰੀਏ ਤਾਂ ਕਹਿੰਦੇ ਸੈਕ ਹੋ ਗਈ ਹੈ ਸੈਕ ਵੀ ਇੱਥੇ ਨਵੇਂ ਲਫ਼ਜ਼ ਸੁਣਿਆ ਆ ਕੇ ਖੈਰ ਸੱਚਾ ਪਾਤਸ਼ਾਹ ਕਿਰਪਾ ਕਰੇ ਨਾ ਸੈਕ ਹੋਵੇ ਨਾ ਸਿੱਖ ਹੋਵੇ ਨਾ ਸੈਕ ਹੋਵੇ ਨਾ ਸਿੱਖ ਹੋਵੇ ਉਹਦੀ ਸਿੱਖ ਹੋਵੇ ਅਤੇ ਉਹਦੇ ਸਿੱਖ ਹੋਈਏ ਫਿਰ ਸੁਣਨਾ ਇਹ ਮਹੱਲਾ ਆਮ ਮਿਲਦਾ ਰਹਿੰਦਾ ਨਾ ਜੈਂਟਸ ਭਾਵ ਸਿੰਘ ਅਤੇ ਕਹਿ ਦਿੰਦੇ ਜੀ ਸੈਕ ਹੋ ਗਈ ਹੈ ਕੰਮ ਤੋਂ ਹੁਣ ਕਿਉਂਕਿ ਬਹੁਤ ਚਿਰ ਹੋ ਗਿਆ ਇੱਥੇ ਆਉਂਦੇ ਨੂੰ ਪਤਾ ਲੱਗ ਗਿਆ ਵੀ ਕੰਮ ਤੋਂ ਜੋ ਵਿਹਲੇ ਹੋ ਜਾਂਦੇ ਦੈਟ ਇਜ਼ ਕਾਲਡ ਸੈਕ ਹੋ ਗਈ ਖੈਰ ਮੇਰੀ ਤਾਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਪਾਸ ਅਰਦਾਸ ਬੇਨਤੀ ਹੈ ਕਿ ਸੱਤ ਸਮੁੰਦਰੋਂ ਪਾਰ ਇੱਥੇ ਆਏ ਹਾਂ ਬੜੀ ਮੁਸ਼ਕਲ ਨਾਲ ਆਏ ਹਾਂ ਅਤੇ ਸੱਚਾ ਪਾਤਸ਼ਾਹ ਸਭ ਆਪਣੇ ਗੁਰੂ ਨਾਨਕ ਨਾਮ ਲੇਵਾ ਨੂੰ ਕਿਰਤ ਬਿਰਤ ਬਖਸ਼ੇ ਕਿਰਤ ਮੈਂ ਦੋ ਲਫ਼ਜ਼ ਵਰਤਨੇ ਕਿਰਤ ਔਰ ਬਿਰਤ ਕਿਉਂਕਿ ਜੋ ਕਿਰਤ ਮਿਲਦੀ ਆ ਤਾਂ ਫਿਰ ਬਿਰਤੀ ਉਖੜ ਜਾਂਦੀ ਹੈ ਕਿਰਤ ਨਾਲੋਂ ਅਸੀਂ ਪਿਆਰ ਬਣਾ ਲੈਂਦੇ ਹਾਂ ਅਤੇ ਪਰਮਾਤਮਾ ਨੇ ਜਿਸ ਨੇ ਦਿੱਤਾ ਹੁੰਦਾ ਉਹਦੇ ਨਾਲ ਫਿਰ ਵਿਛੋੜਾ ਪੈ ਜਾਂਦੇ ਕੋਈ ਇਤਰਾਜ਼ ਨਾ ਕਰੋ ਗੁਰੂ ਗ੍ਰੰਥ ਸਾਹਿਬ ਦੀ ਤੁਕ ਹੈ ਹੇ ਮਾਲਕ ਕਿਰਤ ਕਰਮ ਕੇ ਵਿਛੜੇ ਮੇਰੀ ਬੇਨਤੀ ਹੈ ਤੁਕ ਯਾਦ ਹੋਵੇ ਤਾਂ ਕਹਿ ਲਿਆ ਕਰੋ ਤੁਹਾਨੂੰ ਤਾਂ ਯਾਦ ਹੀ ਹੈ ਮੈਂ ਤੀ ਖੇਚਲ ਨਹੀਂ ਦਿੱਤੀ ਆਪਣੀ ਸਤਿਕਾਰ ਜੋ ਬੀਬੀਆਂ ਭੈਣਾਂ ਨੂੰ ਅਤੇ ਉਹ ਹੁਣ ਕੀਰਤਨ ਵਿੱਚ ਪਿੱਛੇ ਬੈਠ ਕੇ ਅਤੇ ਆਪਾਂ ਆਪਣੇ ਸਾਜ਼ ਲੈ ਕੇ ਵਜਾਉਣ ਕਿਉਂਕਿ ਮੈਂ ਇੱਥੋਂ ਬੜਾ ਭਰਪੂਰ ਹਿਰਦੇ ਨਾਲ ਕੀਰਤਨ ਤੋਂ ਜਾਂਦਾ ਹਾਂ ਜਦੋਂ ਬੀਬੀਆਂ ਭੈਣਾਂ ਵੀਰ ਨਾਲ ਰਲ ਕੇ ਕੀਰਤਨ ਕਰਦੇ ਹਨ ਖੈਰ ਜੇ ਚਿੱਤ ਕਰੇ ਤਾਂ ਕੱਲ੍ਹ ਨੂੰ ਆਪਾਂ ਆਪਣੇ ਸਾਜ਼ ਲੈ ਕੇ ਭਾਵ ਕੈਂਸੀਆਂ ਅਤੇ ਖੜਤਾਲਾਂ ਅਤੇ ਹੋਰ ਆਪਾਂ ਆਪਣੇ ਸਾਜ਼ ਲੈ ਕੇ ਨਾਲ ਬਹਿ ਜਾਣਾ ਗੁਰੂ ਦਾ ਯਸ ਕਰਨਾ ਹੈ ਕੀਰਤੀ ਹੈ ਤੋ ਕਿਰਤ ਨਾਲ ਪਿਆਰ ਹੋਣ ਕਰਕੇ ਔਰ ਕੁਝ ਉਹਦੇ ਵਿੱਚ ਫਿਰ ਸਾਡੇ ਕਰਮ ਰਲ ਜਾਂਦੇ ਨੇ
हां जी, इन्हां दोनों करना करके असी परमात्मा नालों विछड़ जांदे हां। पर बाबा जसवंत सिंह वर्गा कोई महापुरश आ जाए ना, वह फिर मोड़ के जोड़ दिंदा है। तो किरत नाल प्यार होण करके और कुछ उहदे विच फिर साडे कर्म रल जांदे ने, हां जी, इन्हां दोनों करना करके असी परमात्मा नालों विछड़ जांदे हां। पर बाबा जसवंत सिंह वर्गा कोई महापुरश आ जाए ना, वह फिर मोड़ के जोड़ दिंदा है। इसलिए मैं गल इत्थों शुरू कीती सी, ध्यान नाल सुननी, कि मालक तू किरपा कर, ना सैक होवे ना सिख होवे, तेरे प्यार दी सिख होवे, तेरे दर दे सिख होइए। ये मेरी सदा अरदास है। तो मत्था टेको, आखो सतनाम श्री वाहिगुरु। जे खेचल नहीं मनते साध संगत जी, तो अज बगैर साधा तो तुसी नाल बोल लो। तुक है चित चेत सकी नहीं बावरिया, हर बिसरत तेरे गुण गलिया। प्रभु का विसरना की है साध संगत जी? बंदे विचों शुभ गुणा का अभाव हो जाना, बंदे विचों इंसान विचों मनुख विचों शुभ गुणा का अभाव हो जाना, यह प्रभु परमात्मा का विसरना ही है। तो उस चित चेते रखते हुए सारे तो कहो जी, चित चेत सकी नहीं बावरिया, चित चेत सकी नहीं बावरिया, हर बिसरत तेरे गुण गलिया, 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 हर बिसरत तेरे गुण गलिया। हर बिसरत तेरे गुण गलिया, हर बिसरत तेरे गुण गलिया, सब आखो जी, हर बिसरत तेरे गुण गलिया, हर बिसरत तेरे गलिया, चित चेत सकी नहीं बावरिया, चित चेत सकी नहीं बावरिया। सुनना सत्संग जी, तड़क सार दा वेला सी, हाली सूरज निकलिया नहीं सी, ते कोई कोई विरला विरला प्राणी जागदा सी। वैसे जे सारे पिंड विच नजर मार दे ना, ते जां फिर कोई रात दा रोगी जाग रहा सी, हाय हाय पिया करदा सी, जां कोई भोगी जागदा पिया सी, जां फिर कोई जोगी जागदा पिया सी, ये त्रै व्यक्ति जागदे रहिंदे ने। रोगी नूं रोग टिकण नहीं दिंदा, भोगी नूं भी भोग टिकण नहीं दिंदे, ते जोगी दे मन विच तमन्ना रहिंदी कि मैनूं जदों वक्त मिले मैं परमात्मा नाल जुड़ जावां। रोगी भी जागदा है, भोगी भी जागदा है, जोगी भी जागदा है, लेकिन सवेरे सवेरे अज सवेरे सवेरे ना अपने ही भरा दे घर विचों बहुत ही खूबसूरत आवाज़, सुरीली आवाज़, ये परमात्मा की दात हुंदी है, गॉड गिफ्टड चीज़ हुंदी है, बड़ा सुरीला आवाज़ मिलना। मैनू श्रीमती लता मंगेशकर जी एक इंटरव्यू का पता है, वह कहन लगी खुदाबंद करीम ने मेरे ते को कर्म कर दिता है जो एडी खूबसूरत मैनू आवाज़ दे दिती है। तो इनू कहंदे ने उर्दू विच गलूए मुबारक, ये होना बहुत वड्डी बात है। सवेरे सवेरे अपने भरा दे घरों एक त्रीमत की आवाज़ गाउण की आवाज़ सुन के ना बाबा अमरदास खलोई गए, खलो गए। आवाज़ तो मेरे भरा दे घर विचों आ रही है, लेकिन मैनू घर दे जीआं दी आवाज़ का पता है, ये ठीक है, ये तो वही नवी बच्ची है जिहड़ी मेरे हरिद्वार यात्रा ते गया, मेरे भरा ने भतीजा व्याहिया, मेरा अपना पुत्र व्याहिया, ते उहदे घरवाली है, भरा दी नूह है, कन्न ला के सुनन लग पिया बाबा अमरदास, ये कहिंदी की है। सुनन दा कारण यह सी सात संगत जी, बाबा अमरदास जदों 18-19 बारी जा के हरिद्वार तो वापस मुड़े ना,
ਤਾਂ ਇੱਕ ਪੰਡਿਤ ਨੇ ਕੁਛ ਕਹਿ ਦਿੱਤਾ, ਇੱਕ ਬ੍ਰਹਮਚਾਰੀ ਨੇ ਕੁਛ ਕਹਿ ਦਿੱਤਾ। ਬ੍ਰਹਮਚਾਰੀ ਨੇ ਤਾਂ ਇਹ ਆਖਿਆ, ਅਮਰਦਾਸ ਮੈਂ ਤੇਰੇ ਨਾਲ ਭੋਜਨ ਕਰਨ ਲੱਗਾ ਹਾਂ, ਖਾਣਾ ਖਾਣ ਲੱਗਾ ਹਾਂ, ਤੇਰੀ ਸ਼ਖਸੀਅਤ ਦਾ ਮੇਰੇ 'ਤੇ ਐਸਾ ਅਸਰ ਹੋਇਆ ਹੈ ਕਿ ਮੈਂ ਤੈਨੂੰ ਪੁੱਛ ਨਹੀਂ ਸਕਿਆ ਵੀ ਤੈਂ ਗੁਰੂ ਧਾਰਨ ਕੀਤਾ ਹੈ ਕਿ ਨਹੀਂ ਕੀਤਾ। ਕਿਸੇ ਦੀ ਸ਼ਖਸੀਅਤ ਦਾ ਅਸਰ ਪੈ ਜਾਂਦਾ, ਪਰਸਨੈਲਿਟੀ ਦਾ ਅਸਰ ਪੈ ਜਾਂਦਾ, ਉਹਨੂੰ ਪੁੱਛਿਆ ਨਹੀਂ ਜਾਂਦਾ। ਕਿਆ ਬ੍ਰਹਮਚਾਰੀ ਕਹਿਣ ਲੱਗਾ, ਮੇਰੇ ਵਿੱਚ ਹੀਆ ਨਹੀਂ ਪਿਆ, ਹੌਸਲਾ ਨਹੀਂ ਪਿਆ ਕਿ ਅਮਰਦਾਸ ਮੈਂ ਤੈਨੂੰ ਪੁੱਛਾਂ ਵੀ ਤੈਂ ਕੋ ਗੁਰੂ ਧਾਰਨ ਕੀਤਾ ਹੈ। ਅਮਰਦਾਸ ਕਹਿਣ ਲੱਗੇ, ਕਿਉਂ? ਆਖਣ ਲੱਗਾ, ਮੈਂ ਅੱਜ ਤੱਕ ਨਿਗੁਰੇ ਦੇ ਹੱਥੋਂ ਲੈ ਕੇ ਕੁਝ ਖਾਧਾ ਨਹੀਂ ਹੈ। ਬਾਬਾ ਅਮਰਦਾਸ ਨੇ ਮੱਥੇ 'ਤੇ ਹੱਥ ਮਾਰ ਦਿੱਤਾ, ਕਹਿਣ ਲੱਗਾ, ਹੋਏ ਬ੍ਰਹਮਚਾਰੀ, ਮੈਂ ਤਾਂ ਹਾਲੇ ਤਾਂ ਗੁਰੂ ਦੀ ਢੂੰਡ ਵਿੱਚ ਹੀ ਫਿਰਦਾ, ਮੈਨੂੰ ਕੋਈ ਮੁਰਸ਼ਦ ਮਿਲਿਆ ਨਹੀਂ, ਮੁਰਸ਼ਦ ਦੇ ਕਾਮਲ ਮਿਲਿਆ ਨਹੀਂ। ਬ੍ਰਹਮਚਾਰੀ ਨੇ ਥਾਲੀ ਵਗਾ ਕੇ ਉਹ ਅਮਰਦਾਸ ਦੇ ਅੱਗੇ ਕਰ ਦਿੱਤੀ, ਆਹ ਹਾ, ਮੇਰਾ ਜਪ ਤਪ ਕਰਮ ਸਭ ਨਸ਼ਟ ਹੋ ਗਿਆ ਅਮਰਦਾਸ, ਤੇਰੀ ਵਜ੍ਹਾ ਨਾਲ ਇਹ ਜਲਾਲ ਵਿੱਚ ਆ ਗਿਆ, ਗਰਮ ਹੋ ਗਿਆ। ਬ੍ਰਹਮਚਾਰੀ, ਉਹਦਾ ਕਿਰਿਆ ਕਰਮ ਸਾਰਾ ਖਰਾਬ ਹੋ ਗਿਆ। ਆਖਣ ਲੱਗਾ, ਮੇਰੀ ਪ੍ਰਤੀਕਸ਼ਾ, ਮੇਰੀ ਦੀਖਿਆ, ਮੇਰਾ ਸਭ ਕੁਝ ਜਪ ਤਪ ਕਰਮ ਇਹ ਨਸ਼ਟ ਹੋ ਗਿਆ, ਮੈਂ ਇੱਕ ਨਿਗੁਰੇ ਦੇ ਹੱਥੋਂ ਲੈ ਕੇ ਕੁਝ ਖਾ ਲਿਆ, ਨਿਗੁਰਾ ਹੈ। ਆਖਣ ਲੱਗਾ ਅਮਰਦਾਸ ਸੱਚ ਬੋਲ ਪਿਆ, ਕਹਿਣ ਲੱਗੇ, ਹਾਂ ਮੈਂ ਹਾਲੇ ਤੱਕ ਢੂੰਡਦਾ ਹੀ ਪਿਆ ਹਾਂ ਕਿ ਮੈਨੂੰ ਕੋ ਰਾਹ ਦੱਸਣ ਵਾਲਾ, ਗੁਰੂ ਪ੍ਰਕਾਸ਼ ਕਰਨ ਵਾਲਾ ਮਿਲ ਪਏ, ਹਾਲੇ ਤਾਂ ਮਿਲਿਆ ਕੋਈ ਨਹੀਂ। ਇਹ ਬ੍ਰਹਮਚਾਰੀ ਉੱਠ ਕੇ ਚਲੇ ਗਿਆ। ਇਸੇ ਹੀ ਪਿੰਡ ਵਿੱਚ, ਇਸ ਪਿੰਡ ਦਾ ਨਾਂ ਹੈ ਮੇਹੜ, ਮੇਹੜ ਪਿੰਡ ਅੰਦਰ ਬਾਬਾ ਅਮਰਦਾਸ ਇਸੇ ਹਾਲਤ ਵਿੱਚ ਸੌ ਗਏ। ਉੱਥੇ ਦਾ ਨਜੂਮੀ, ਜਿਹਦੇ ਘਰ ਵਿੱਚ ਬਾਬਾ ਅਮਰਦਾਸ ਆਰਾਮ ਕਰਦੇ ਸਨ ਹਮੇਸ਼ਾ, ਜਾਣ ਲੱਗੇ ਵੀ ਵਾਪਸੀ 'ਤੇ ਵੀ, ਉਹ ਅਮਰਦਾਸ ਦੇ ਇਰਦ ਗਿਰਦ ਫਿਰਦੇ ਤਾਂ ਉਹਨਾਂ ਨੇ ਵੀ ਕੀ ਵੇਖਿਆ, ਬਾਬਾ ਅਮਰਦਾਸ ਦੇ ਪੈਰਾਂ ਵਿੱਚ ਤੇ ਹੈ ਪਦਮ, ਹੈ ਪਦਮ। ਆਪਣੀਆਂ ਅੱਖਾਂ ਮਲ ਕੇ ਦੁਰਗਾਦਾਸ ਪੰਡਿਤ ਕਹਿਣ ਲੱਗਾ, ਅੱਜ ਤੱਕ ਮੈਂ ਵੇਖਿਆ ਨਹੀਂ, ਇਹ ਠੀਕ ਹੈ, ਮੇਰੀ ਵਿੱਦਿਆ ਹੈ, ਮੇਰੇ ਬਜ਼ੁਰਗਾਂ ਦਾ ਇਹ ਕੰਮ ਹੈ, ਵੇਖਣਾ, ਰੇਖਾ ਵੇਖਣੀਆਂ, ਹੋਰ ਹੱਥ ਦੇਖਣੇ, ਪੈਰਾਂ ਦੀਆਂ ਰੇਖਾਵਾਂ ਹੀ ਪੜ੍ਹਨੀਆਂ, ਪਰ ਇਹ ਤਾਂ ਮੇਰੇ ਕੋਲ ਅੱਗੇ ਵੀ ਆਉਂਦਾ ਰਿਹਾ, ਅਮਰਦਾਸ ਮੈਂ ਵੇਖਿਆ ਨਹੀਂ। ਅੱਜ ਪਹਿਲੀ ਵਾਰੀ ਤੱਕਿਆ ਕਿ ਇਹਦੇ ਚਰਨਾਂ ਵਿੱਚ, ਪੈਰਾਂ ਵਿੱਚ ਪਦਮ ਹੈ। ਇੰਝ ਘੁੰਮ ਕੇ ਆਇਆ ਨਾ ਇੰਝ, ਅਤੇ ਹੱਥ ਵਿੱਚ ਕਮਲ ਵੇਖ ਲਿਆ, ਆਹਾ, ਨਿਹਾਲ ਹੋ ਗਿਆ, ਹੁਣ ਸੱਸ ਨੂੰ ਧਿਆਨ ਦੇਣਾ। ਉਹ ਬੰਦਾ ਬੇਜ਼ਾਰ ਹੋ ਗਿਆ, ਬ੍ਰਹਮਚਾਰੀ ਬੇਜ਼ਾਰ ਹੋ ਗਿਆ, ਮੇਰਾ ਸਭ ਕੁਛ ਨਸ਼ਟ, ਕਿਰਿਆ ਨਸ਼ਟ, ਕਰਮ ਨਸ਼ਟ, ਬਲ ਨਸ਼ਟ, ਬੁੱਧ ਨਸ਼ਟ, ਜਪ ਤਪ ਨਸ਼ਟ, ਪਰ ਇਹ ਦੁਰਗਾਦਾਸ ਪ੍ਰਸੰਨ ਹੋ ਗਿਆ। ਬਾਬਾ ਅਮਰਦਾਸ ਉੱਠੇ, ਦੁਰਗਾਦਾਸ ਆ ਲੈ ਵੇ ਆਪਣਾ ਕਿਰਾਇਆ, ਮੈਂ ਤੇਰੇ ਕੋਲ ਰਹਿ ਕੇ ਚੱਲਾ ਹਾਂ, ਤੇਰੇ ਘਰ ਰਹਿ ਕੇ ਚੱਲਾ ਹਾਂ, ਅੱਗੇ ਵੀ ਦਿੰਦਾ ਹਾਂ, ਆ ਲੈ ਹੁਣ। ਦੁਰਗਾਦਾਸ ਨੇ ਸਾਧ ਸਿੰਘ ਹੱਥ ਜੋੜ ਲਿਆ, ਕਹਿਣ ਲੱਗਾ, ਬਾਬਾ ਅਮਰਦਾਸ, ਮੇਰੇ ਬਜ਼ੁਰਗਾਂ ਤੋਂ ਇਹ ਨਜੂਮੀ ਦਾ, ਜੋਤਸ਼ੀ ਦਾ ਕੰਮ ਚੱਲਦਾ ਹੈ, ਵਿੱਦਿਆ ਪੜ੍ਹਦੇ ਹਾਂ, ਰੇਖਾਵਾਂ ਪੜ੍ਹਦੇ ਹਾਂ, ਚਿੰਨ੍ਹ ਪੜ੍ਹਦੇ ਹਾਂ, ਹੋਰ ਸਭ ਕੁਝ ਪੜ੍ਹਦੇ ਹਾਂ, ਐਤਕੀ ਮੈਂ ਕੁਝ ਤੇਰੇ ਚਰਨ ਵਿੱਚ ਅਤੇ ਤੇਰੇ ਹੱਥ 'ਚ ਵੇਖ ਲਿਆ ਹੈ, ਇਸ ਲਈ ਮੈਂ ਹੁਣ ਕਿਰਾਇਆ ਨਹੀਂ ਲੈਣਾ, ਮੈਂ ਤੇਰੇ ਤੋਂ ਕੁਛ ਨਹੀਂ ਲੈਣਾ, ਹੁਣ ਨਹੀਂ ਲੈਣਾ, ਇਹਦਾ ਮੱਪ ਫੇਰ ਲੈਣਾ, ਹੁਣ ਨਹੀਂ ਲੈਣਾ, ਫੇਰ ਲੈਣਾ, ਫਿਰ ਲੈਣਾ। ਹਾਂ, ਕਹਿਣ ਲੱਗਾ, ਜਦੋਂ ਮੇਰੀ ਵਿੱਦਿਆ ਫਲ ਜਾਏਗੀ ਫਿਰ ਮੈਂ ਆਪ ਮੰਗ ਕੇ ਲੈ ਲਵਾਂਗਾ। ਬਾਬਾ ਅਮਰਦਾਸ ਕਹਿਣ ਲੱਗੇ, ਕੀ ਵੇਖ ਲਿਆ ਤੈਂ? ਕਹਿਣ ਲੱਗੇ, ਹਜ਼ੂਰ ਦੇ ਚਰਨਾਂ ਵਿੱਚ ਪਦਮ ਹੈ, ਪਦਮ, ਹੱਥ ਵਿੱਚ ਕਮਲ ਹੈ, ਜਿਹਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਵਿੱਚ ਆਉਂਦਾ ਹੈ। ਤੋਂ ਮੇਰੀ ਵਿੱਦਿਆ ਔਰ ਬਜ਼ੁਰਗਾਂ ਦੀ ਵਿੱਦਿਆ ਅਨੁਸਾਰ ਤੁਸੀਂ ਸ਼ਹਿਨਸ਼ਾਹ ਹੋਵੋਗੇ, ਸਾਰੀ ਸ੍ਰਿਸ਼ਟੀ ਦੇ ਮਾਲਕ ਹੋਵੋਗੇ। ਜੇ ਫਰਜ਼ ਕਰੋ ਬਾਦਸ਼ਾਹ ਨਾ ਬਣ ਸਕੇ, ਰਾਜੇ ਨਾ ਬਣ ਸਕੇ, ਸ਼ਹਿਨਸ਼ਾਹ ਨਾ ਬਣ ਸਕੇ, ਤਾਂ ਐਸੇ ਉਪਦੇਸ਼ ਗੁਰੂ ਹੋਵੋਗੇ ਕਿ ਸਾਰਾ ਸੰਸਾਰ ਤੁਹਾਨੂੰ ਚੁੱਕੇਗਾ। ਹੁਣ ਦੋ ਖਿਆਲ ਬਾਬਾ ਅਮਰਦਾਸ ਦੇ ਦਿਲ ਦਿਮਾਗ ਅੰਦਰ, ਇਹਨੂੰ ਉਰਦੂ ਵਿੱਚ ਕਹਿੰਦੇ ਨੇ ਤਜ਼ਬਜ਼ਬ ਪੈਦਾ ਕਰ ਦਿੱਤਾ, ਉਹਨਾਂ ਨੇ ਤਜ਼ਬਜ਼ਬ ਪੈਦਾ ਕਰ, ਹੜ ਆ ਗਿਆ ਸੋਚਦਾ, ਕਹਿਣ ਲੱਗੇ, ਉਹ ਮੇਰੇ ਤੋਂ ਰੋਟੀ ਖਾ ਕੇ ਪਛਤਾਉਂਦਾ ਪਿਆ ਹੈ, ਇਹ ਮੈਨੂੰ ਅਸੀਸਾ ਦਿੰਦਾ ਹੈ, ਅਮਰਦਾਸ ਹੋਇਆ ਤਾਂ ਕੀ ਹੋਇਆ। ਇਹ ਦੋਨੋਂ ਖਿਆਲ ਲੈ ਕੇ ਨਾ ਸਤਸੰਗ ਹੈ ਜੀ, ਅੱਜ ਬਾਬਾ ਅਮਰਦਾਸ ਆਪਣੇ ਭਰਾ ਦੇ ਦਰਵਾਜ਼ੇ ਨਾਲ ਕੰਨ ਲਾ ਕੇ ਪੈ ਸੁਣਦੇ ਨੇ, ਤਾਂ ਅੰਦਰੋਂ ਆਵਾਜ਼ ਆ ਰਹੀ ਹੈ, ਚਿੱਤ ਚੇਤ ਸਕੀ ਨਹੀਂ ਬਾਵਰਿਆ, ਚਿੱਤ ਚੇਤ ਸਕੀ ਨਹੀਂ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ, ਹਰ ਬਿਸਰਤ ਤੇਰੇ ਗੁਣ ਗਲਿਆ, ਹਰ ਬਿ
विसरत तेरे गुण गलिया, हर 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 विसरत तेरे गुण गलिया, चित चेत सकीने बाबरिया, चित चेत सकीने बाबरिया। सारिया तुकां सुन लिया, सारिया तुकां करनी कागद मन मसवाणी, बुरा भला दो लेख पै सुन ले, कन लाया होया है, ज्यों ज्यों किर चलाए त्यों चलिए, तौ गुण नाही अंत हरे, सुन लिया। चेतस की नहीं बाबरिया, हर विसरत तेरे गुण गलिया, बिल्कुल कन नाल लाता। रहाओ जाली रैन जाल दिन हुआ, जेती कड़ी फाही तेती, रस रस चोग चुगे नित फासे, छूटस मूड़े कवन गुण। सत्संग जी मेरी एक बेनती है, अपने ते भी ऐसा कभी सवाल करके वेख्या करो, जैसा गुरबाणी कहती है, छूटस मूड़े कवन गुणी, किमें तेरा छुटकारा होवेगा, तू छुटेगा किमें, पबजल तो पार किमें होवेगा, छूटस मूड़े कवन गुणी। बाबा अमरदास नीज ना सुन ला पे अंदर एक होर ख्याल, दो ख्याल पहले सुन लेना, एक होर पैदा हो गया, मेरे बाहर गया गया, मेरी बिथे इस बच्ची नू, मेरी नूह रानी नू किसी ने दस दिती है, दस दिती है। एक तीजा ख्याल नाल खलो गया, तीन ख्याल सत्संग जी, एक ब्रह्मचारी का निगुरा कहण का ख्याल बाबा अमरदास दे दिल दिमाग अंदर, एक पंडित दुर्गादास का हस्तरेखा बारे दस के पिशीन गोई करन का ख्याल, एक ये पे मेरी ये बिथ्या पे ही कहती है, मैं हाली इस नूह राणी नू मिलिया भी कोई नहीं, कल आया हाँ, इनू मिलिया कोई नहीं, तो मेरी दशा इन दस कह दी इनू। बीबी अमरो धन गुरु अंगद देव सच्चे पातशाह जी की बचड़ी, दुखतरे नेक अख्तर बच्ची, शब्द कही गई ते ए सुन दे रहे, जाली रहन जाल दिन हुआ, जेती कड़ी फाही तेती, रस रस चोग चुगे नित फासे, छूट समूड़े कवन गुनी, काया अरण मन विच लोहा। बीबी ने अगली तुक कहती, काया अरण मन विच लोहा, पंच अगंतित लाग रही, कोले पाप पड़े तिस ऊपर मन जलिया, सन्नी चिंत भई। अगली तुक है जी, पया मनूर कंचन फिर होवे, जे गुर मिले तनेहा, एक नाम अमृतो देवे तो नानक त्रिश इस देहा। जदों बच्ची ने कहा ना तो नानक त्रिश इस देहा, पया मनूर कंचन फिर होवे, जे गुर मिले तनेहा, तो ब्रह्मचारी वाली गल जी सी ना फिर मन नूं आके लग गई। ये भी ये गल कहती है कि जे गुर मिले तनेहा, तो उन्हें भी कहा सी तू हले गुराई ने, गुरु ने धारे ने गुराई फिर है, मेरा कर्म नष्ट सब कुछ नष्ट। ये तो समझो भाई जिमें दरिया उछाला आ जाए ना, जवार पाटा आ जाए समुद्र, जिमें तुग्यानी आ जाए, तो जिमें हड़ आ जाए ना। बाबा अमरदास की हालत आपू तो संभालने तो बहर हो गई, दरवाजे ते दस्तक दे दी, दस्तक दे दी, बच्ची ने दरवाजा खोल दिता। दरवाजा खोलदे सार बाबा अमरदास अंदर चले गए, दरवाजा बंद हो गया, बच्ची ने कदम बोसी की, पिता समान समझ के, वड्डे भाई समझ के, अपने भरा दे वड्डे भाई साहब समझ के, सौरा साहब समझ के ना मत्था टेक दिता, नमस्कार कर दिती, असीस दिती, प्यार दिती, ते अगां टुर गए। अगों भरजाई आ गई, भागो सवेरे सवेरे अमरदास, सवेरे सवेरे आ गए हो, सुख है, खैरियत है, बखरियत तमाम, कुशलता है, आनंद है, सुख सांद है। आखन लगे नहीं, आहा हा, सासे मत्था टेको, आखो सतनाम श्री वाहिगुरु। बाबा अमरदास कहन लगे नहीं नहीं, बचड़ी भी कोल खलोती है, बाबा अमरदास भी कोल खलोते ने,
ਭਰਜਾਈ ਭਾਗੋ ਵੀ ਕੋਲ ਖਲੋਤੀ ਹੈ। ਆਖਣ ਲੱਗੇ ਕੀ ਗੱਲ ਹੋਈ ਹੈ ਸਵੇਰੇ ਸਵੇਰੇ? ਕਹਿਣ ਲੱਗੇ ਆ ਜਿਹੜੀ ਬੱਚੀ ਮੇਰੀ ਨੂੰਹ ਰਾਣੀ ਹੈ ਨਾ, ਇਹ ਗੀਤ ਗਾ ਰਹੀ ਨਾ ਗੀਤ, ਇਸਨੇ ਮੇਰੀ ਹਾਲਤ ਤਰਸਯੋਗ ਬਣਾ ਦਿੱਤੀ ਹੈ। ਤੁਸੀਂ ਇਹਨੂੰ ਕੁਝ ਦੱਸ ਦਿੱਤਾ ਹੈ ਭਾਗੋ? ਆਖਣ ਲੱਗੀ ਨਹੀਂ, ਅਸੀਂ ਕੁਛ ਨਹੀਂ ਦੱਸਿਆ, ਇਸਨੂੰ ਮੇਰੀ ਹਾਲਤ ਕਿਵੇਂ ਦੱਸ ਦਿੱਤੀ ਹੈ? ਸਾਰੀ ਗੱਲਬਾਤ ਮੇਰੀ ਕਰਕੇ ਮੁੜ ਕਹਿੰਦੀ ਹੈ ਗੁਰ ਮਿਲੇ ਤਨੇਹਾ, ਮੈਨੂੰ ਤੇ ਗੁਰ ਮਿਲਿਆ ਕੋਈ ਨਹੀਂ, ਮਿਲਿਆ ਕੋਈ ਨਹੀਂ, ਮੈਂ ਢੂੰਡ ਵਿੱਚ ਫਿਰਦਾ ਹਾਂ, ਮੈਂ ਤਲਾਸ਼ ਵਿੱਚ ਫਿਰਦਾ ਹਾਂ, ਮੈਂ ਜੁਸਤਜੂ ਪਿਆ ਕਰਦਾ, ਕੋਈ ਮਿਲ ਪਏ? ਬੱਚੀਏ ਤੂੰ ਇਹ ਦੱਸੇਂਗੀ ਵੀ ਇਹ ਗੀਤ ਕਿਹਦਾ ਹੈ? ਗੀਤ ਕਿਹਦਾ ਹੈ? ਕਿਉਂਕਿ ਬਾਬਾ ਅਮਰਦਾਸ ਨੇ ਇੱਦਾਂ ਦੀ ਕਲਾਮ ਹਜੇ ਤੱਕ ਸੁਣੀ ਕੋਈ ਨਹੀਂ ਸੀ, ਇਸ ਲਈ ਕਹਿਣ ਲੱਗੇ ਗੀਤ ਹੀ ਹੈ। ਬੱਚੜੀ ਕਹਿਣ ਲੱਗੀ, ਬੀਬੀ ਅਮਰੋ ਕਹਿਣ ਲੱਗੀ, ਪਿਤਾ ਜੀ ਇਹ ਗੀਤ ਨਹੀਂ ਹੈ, ਹੋਰ ਕੀ ਹੈ ਬੱਚੀਏ? ਆਖਣ ਲੱਗੀ ਇਹ ਬ੍ਰਹਮ ਦਾ ਵਿਚਾਰ ਹੈ। ਕਬੀਰ ਜੀ ਵੀ ਇਹ ਕਹਿੰਦੇ ਨੇ, ਲੋਕ ਜਾਣੇ ਇਹ ਗੀਤ ਹੈ, ਲੋਕ ਜਾਣੇ ਇਹ ਗੀਤ ਹੈ, ਇਹ ਤੋ ਬ੍ਰਹਮ ਵਿਚਾਰ। ਕਿਉਂਕਿ ਹੁਣ ਸਮਾਂ ਹੋ ਗਿਆ ਹੈ, ਇਸ ਲਈ ਇਹ ਤਿੰਨੇ ਵਿਅਕਤੀ ਵਿਹੜੇ ਵਿੱਚ ਖਲੋਤੇ ਆਪਣੇ ਦਿਮਾਗ ਵਿੱਚ ਘਲਿਆਰ ਕਿਲ ਜਾਣੇ ਆ, ਕੱਲ ਨੂੰ ਇੱਥੋਂ ਸਾਖੀ ਆਰੰਭ ਹੋਵੇਗੀ। ਤਿੰਨੇ ਬਚੜੀ ਅਮਰੋ ਹੈ, ਬਾਬਾ ਅਮਰਦਾਸ ਨੇ, ਔਰ ਭਰਜਾਈ ਭਾਗੋ ਖਲੋਤੇ। ਸਵੇਰ ਦਾ ਵੇਲਾ ਹੈ, ਅੰਮ੍ਰਿਤ ਵੇਲੇ ਤੋਂ ਵੀ ਪਹਿਲਾਂ ਦਾ ਵੇਲਾ ਹੈ, ਜਦੋਂ ਜਾਂ ਕੋਈ ਰੋਗੀ ਜਾਗਦਾ ਹੈ, ਜਾਂ ਕੋਈ ਭੋਗੀ ਜਾਗਦਾ ਹੈ, ਜਾਂ ਫਿਰ ਇੱਦਾਂ ਦਾ ਕੋਈ ਜੋਗੀ ਜਾਣਦਾ ਹੈ। ਕਿਉਂਕਿ ਸਮੇਂ ਤੋਂ ਵਧੀਕ ਨਹੀਂ ਜਾਣਾ, ਅਸੀਂ ਵੀ ਸਵੇਰੇ ਆਸਾ ਵਾਰ ਪੜ੍ਹਨੀ ਹੈ, ਤੁਸੀਂ ਵੀ ਸਵੇਰੇ ਕੰਮਾਂ ਕਾਜਾਂ 'ਤੇ ਜਾਣਾ ਹੈ, ਇਸ ਲਈ ਜ਼ਿਹਨ ਵਿੱਚ ਇਹ ਰੱਖ ਕੇ ਜਾਣਾ ਅਤੇ ਕੱਲ੍ਹ ਨੂੰ ਇੱਥੋਂ ਫਿਰ ਦਰਸ਼ਨ ਦੀਦਾਰ ਆਰੰਭ ਹੋਣਗੇ। ਇੱਕ ਵਾਰ ਤੁੱਕ ਕਹਿ ਲਈਏ, ਉਸ ਤੋਂ ਬਾਅਦ ਸਮਾਪਤੀ ਕਰੀਏ ਜੀ। ਚਿਤ ਚੇਤਸ ਕੀ ਨਹੀਂ ਬਾਬਰਿਆ, ਚਿਤ ਚੇਤਸ ਕੀ ਨਹੀਂ ਬਾਬਰਿਆ, ਹਰ ਬਿਸਰਤ ਤੇਰੇ ਗੁਣ ਗਲਿਆ, ਹਰ ਬਿਸਰਤ ਤੇਰੇ ਗੁਣ ਗਲਿਆ, ਚਿਤ ਚੇਤਸ ਕੀ ਨਹੀਂ ਬਾਬਰਿਆ, ਚਿਤ ਚੇਤਸ ਕੀ ਨਹੀਂ ਬਾਬਰਿਆ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਹਜ਼ੂਰ ਦੇ ਦਰੋਂ ਪੁਰੋਂ ਵਰਸਾਈਆਂ, ਇਸ ਨੂੰ ਸੰਤਾਂ ਵੱਲੋਂ ਗੁਰਬਾਣੀ ਕੀਰਤਨ ਦਾ ਸਤਿਕਾਰ ਸਨਮਾਨ ਕਰਦੇ ਹੋਏ ਮੈਂ ਅਰਦਾਸ ਹੈ, ਖਜ਼ਾਨੇ ਭਰਪੂਰ ਕਰਨੇ, ਕਿਰਤ ਕਮਾਈਆਂ ਅੰਦਰ ਬਰਕਤਾਂ ਪਾਵਣੀਆਂ, ਪਰਿਵਾਰਾਂ ਵਿੱਚ ਸੁਖਵਰਤ ਆਣੀ, ਆਪ ਦਾ ਫਰਮਾਨ ਸਦਾ ਸਦਾ ਪਰਿਵਾਰਾਂ 'ਤੇ ਬੱਚੇ ਬੱਚਿਆਂ 'ਤੇ ਫਲਦਾ ਰਹੇ, ਸਿਰ ਉੱਪਰ ਠੰਡਾ ਗੁਰਸੂਰਾ, ਨਾਨਕ ਤਾਂ ਕੇ ਕਾਰਜ ਪੂਰਾ ਜੀ। ਰਾਮ ਕਲੀ ਮਹਲਾ ਤੀਜਾ, ਆਨੰਦ ਕਿਉਂ ਕਾ ਸਤਿਗੁਰ ਪ੍ਰਸਾਦ, ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸਹਿਜੀ ਮਨ ਜੀਆਂ ਵਧਾਈਆਂ, ਰਾਗ ਰਤਨ ਪਰਿਵਾਰ ਪਈਆਂ ਸ਼ਬਦ ਗਾਵਣੇ ਆਈਆਂ, ਸਬਦੋ ਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ, ਕਹੇ ਨਾਨਕੀ ਆਨੰਦ ਹੋਆ ਸਤਿਗੁਰੂ ਮੈਂ ਪਾਇਆ, ਏ ਮਨ ਮੇਰਿਆ ਤੂੰ ਸਦਾ ਰੋ ਹਰਨਾਲੇ, ਹਰਨਾਲਾ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ, ਅੰਗੀਕਾਰੋ ਕਰ ਤੇਰਾ ਕਾਰਜ ਸਭ ਸਵਾਰਨਾ, ਸਭਨਾ ਗੱਲਾਂ ਸਮਰੱਥ ਸਵਾਮੀ ਸੋ ਕਿਉਂ ਮਨ ਵਿਸਾਰੇ, ਕਹੇ ਨਾਨਕ ਮਨ ਮੇਰੇ ਸਦਾ ਰੋ ਹਰਨਾਲੇ, ਸਾਚੇ ਸਾਹਿਬਾ ਕਿਆ ਨਹੀਂ ਕਰਤੇ ਰਹਿ, ਹਰ ਤਾਂ ਤੇਰੇ ਸਭ ਕੁਛ ਹੈ ਜਿਸੇ ਸੋ ਪਾਵੇ, ਸਦਾ ਸੁਸਾਲਾ ਤੇਰੀ ਨਾਮ ਮਨ ਵਸਾਵੇ, ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ ਤੇਰੇ, ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰਤੇ ਰਹਿ, ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਨ ਸੁਖ ਬਣਾਏ ਵਸਿਆ ਜਿਨ ਇੱਛਾ ਸਭ ਪੁਜਾਈਆਂ, ਸਦਾ ਕੁਰਬਾਨ ਕੀਤਾ ਗੁਰ ਮਿੱਟੋ ਜਿਸਦੀਆਂ ਇਹ ਵਡਿਆਈਆਂ, ਕਹੇ ਨਾਨਕ ਸੁਣੋ ਸੰਤੋ ਸ਼ਬਦ ਤਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ, ਵਾਜੇ ਪੰਜ ਸ਼ਬਦ ਤਿਤ ਕਰ ਸਪਾ ਕੇ ਸ਼ਬਦ ਵਾਜੇ, ਕਲਾ ਜਿਤ ਕਰ ਤਾਰੀਆ, ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟ ਕੁਮਾਰਿਆ, ਪਾਇਆ ਤੁਜਨ ਕੋਸੇ ਨਾਮ ਹਰ ਕੇ ਲਾ ਕੇ, ਕਹੇ ਨਾਨਕ ਤੈਸ ਕੋ ਆਤ ਕਰ ਅਨਹਦ ਵਾਜੇ, ਸੁਣੋ ਵਡ ਬਾਗੀ ਹੋ ਸਗਲ ਮਨੋਰਥ ਪੂਰੇ, ਪਰਮ ਪ੍ਰਪਾਇਆ ਉਤਰੇ ਸਗਲ ਵਸੂਰੇ, ਸੰਤਾਪ ਉਤਰੇ ਸੁਣੀ ਸੱਚੀ ਬਾਣੀ, ਸੰਤ ਸਾਜਨ ਬੈ ਸਰਸੇ ਪੂਰੇ ਗੁਰਤੇ ਜਾਣ ਸੁਣਦੇ, ਪੁਨੀ ਕਹਤੇ ਪਵੇ ਸਤਗੁਰ ਰਹਾ ਪਰ ਪੂਰੇ, ਬਿਰਵੰਨਾ ਨੇ ਗੁਰ ਚਰਨ ਲਾਗੇ ਵਾਜੇ ਅਨਾ ਤੁਰੇ ਸ੍ਰੀ ਵਾਹਿਗੁਰੂ। ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤ।
ਦਿਵਸ ਰਾਤ ਗੁਰੂ ਦਾਈ ਆਇਆ ਖੇਲੇ ਸਗਲ ਜਗਤ ਚੰਗਿਆਂ ਬੁਰਿਆਂ ਵਾਜੇ ਧਰਮ ਦੂਰ ਕਰਮੀਆਂ ਪੋ ਆਪਣੇ ਨੇੜੇ ਤੇ ਦੂਰ ਜਿਨੀ ਨਾਮ ਤੇ ਆਇਆ ਗਏ ਮੁਸ਼ਕਤ ਕਾ ਨਾਨਕ ਤੇ ਮੁਖ ਉਜੜੇ ਕੀਤੀ ਛੁੱਟੀ ਨਾ ਜਿਨੀ ਨਾਮ ਤੇ ਆਇਆ ਗਏ ਮੁਸ਼ਕਤ ਕਾ ਨਾਨਕ ਤੇ ਮੁਖ ਉਜੜੇ ਕੀਤੀ ਛੁੱਟੀ ਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।